कोरोना वायरस एक महामारी दे तौर ते साड़ी जिंदगी विच कई बदलाव ते चुनौतियां लेके आया है। इन्हां चुनौतियां विचों एक अहम चुनौती डर ते मानसिक तनाव दी है। आम आदमी दे इस डर ते तनाव उत्ते जित हासिल करन लई HDFC परिवर्तन, सत सोसाइटी अते माइंड प्लस ने एकजुट हो के एक मुहिम शुरू कीती है। माइंड प्लस एक ऐसी संस्था है जिहड़ी कि लोगों के मन की तंदुरुस्ती ते खुशहाली लई काम करती है अते समाज दे हर तबके तक अपनियां सेवावां पहुँचाती है। अगे दिखाई जाण वाली वीडियो इस मुहिम का एक हिस्सा है। सानू उम्मीद है कि इस चुनौती विच ये तुहाड़ा मार्गदर्शन करेगी। सत श्री अकाल, मेरा नाम दीप सिंह है ते मैं एक मनोवैज्ञानिक हाँ। ये वीडियो स्पेशली उन्होंने टीचर्स लिए बनाई गई है जिहड़े कि गवर्नमेंट स्कूल्स दे विच पढ़ाते हैं ते हुण अपने स्टूडेंट्स नूं नहीं पढ़ा पा रहे क्योंकि कोरोना वायरस करके उन्होंने छुट्टियां ने ते तुसीं भी करे हो ते क्योंकि शहरां दे विच तां ऑनलाइन क्लासेस शुरू हो चुकियां ने या होण दी कोशिश हो रही है पर एक बहुत टफ टाइम है बच्चों के नाल। ऑनलाइन भी अगर पढ़ाने की कोशिश की जा रही है तो वो भी तुहानूं भी पिछों इंस्ट्रक्शनस आईया ने या टीचिंग जारी रखने के बारे कहा गया होगा तो हुण ये अजीब जी सिचुएशन है जदों कि आपां ये चीज़ पहला कभी महसूस नहीं की थी पर इट्स ओके पहली बार अपने नाल हो रहा है तो थोड़ा टाइम लगता है उस चीज़ को एडजस्ट करने लिए तो आई मीन आपां एक नवा तरीका ईजाद करना है जिहदे नाल आपां ये चीज़ा कर सकीए। जे तुसी व्हाट्सएप वगैरह के थ्रू उन्हां नूं लेसनस भेजन की कोशिश कर रहे हो तो एक चीज़ का ध्यान रखो कि आपां दो तीन चीज़ा इंपोर्टेंट डिस्कस करांगे। एक चीज़ का ध्यान रखो जो भी काम है बहुत सिंपल है तो रोज़ाना एक्टिविटी दे रिलेटेड है ठीक है। कोई ऐसा काम ना होवे जिहड़ा कि उन्हां नूं ज़्यादा सोचना पवे या उन्हां नूं ज़्यादा दिमाग लगाना पवे क्योंकि हो सकता है कि इस टाइम वो इहो जिहियां चीज़ां दे विच इंट्रस्ट ना लैण ठीक है। कोई भी अगर तुसीं काम दे रहे हो चाहे वह मैथ दे रिलेटिड है चाहे वह साइंस दे रिलेटिड है एक एक्टिविटी फॉर्म दे विच देण दी कोशिश करो। जिवें कि मैं अपनी पिछली वीडियो दे विच उन्हां बच्चों लई कहा कि अगर तुसी घरे बैठे हो तो रोटी बनाने का टाइम हो गया तो तुसी अगर मैथ्स के शौकीन हो तो तुसी ये चैक करो कि 30 सैकेंड दे विच अगर एक रोटी बनती है तो 15 मिनटां दे विच किन्नियां रोटियां बनणगियां ठीक है या 30 मिनटां दे विच किन्नियां रोटियां बनणगियां। तो तुसी अगर उन्होंने मैथ्स के स्किल वधिया करना चाहते हो तो एवें दियां अलग अलग एक्टिविटीज़ या बुझारतां बनाओ तो उन्होंने भेजो। अपना मकसद उन्होंने उस बारे जानकारी देना है ना। तो फिलहाल आपां कोई होर दूसरे लेसन प्लान्स डिज़ाइन करने अपने लिए औखे हो जाएंगे ठीक है। तो अगर उन्होंने सबट्रैक्शन एडिशन सिखानियां चाह रहे हो या मल्टीप्लीकेशन सिखाना चाह रहे हो तो एवें दियां घरेलू एग्जाम्पल्स दे के उन्होंने इनकरेज करने की कोशिश करो तो हो सकता है कि रिजल्ट्स बैटर आएंगे तो वो भी इंट्रस्ट लैणगे क्योंकि अदरवाइज़ की हो रहा है कि अगर वो किताबी लेसन अगर आप चलांगे तो बहुत पॉसिबिलिटीज़ ने कि वो इस टाइम वो लेसन प्लान पूरे ना करन क्योंकि उन्होंने भी एक नवा टाइम है एक अजीब टाइम है एक डिफरेंट सिचुएशन है इस चीज़ को डील करने लिए तो शायद ये भी एक रीज़न या एक मौका या बहाना मिल जाएगा उन्होंने कि नहीं असी तो करे सी असी नहीं कर पाए तो उन्होंने इंट्रस्ट जिन्हों चीज़ों के है आप उस तरीके उसनों करिए ठीक है। तो अगर वो पोइट्री रिलेटिड है तो कोई इंट्रस्टिंग जहा टास्क देता कि मैं दसो कि वो पोइट्री दे विच कवि ने सूरज की किमें तारीफ की या उदे बारे की सिफतां कीतियां ठीक है। एवें दियां गल्लां पुछण की कोशिश करो जिहड़ियां कि थोड़ियां इंट्रस्टिंग होण उन्हां दी डेली लाइफ ते उन्हां दी करंट सिचुएशन नूं देखदे हुए होण ठीक है। तो ये सब तो इलावा भी बट ज़्यादा एक्सपेक्टेशंस आपां ना हाई रखिए क्योंकि ओबियसली आपां अपने वालों पूरा एफर्ट मार सकते हैं बट जरूरी नहीं है कि उन्होंने घर की सिचुएशन इस टाइम यू नो बेरेबल होवे ते वो ये सब भी कर पाण तो आपां अपने वालों अपना पूरा ट्राई करनी है बट अगर अगों अगर होमवर्क नहीं भी आया है तो अगर किसी तरीके कॉन्टैक्ट हो सकता है कुछ दिनों बाद जो तुसीं सारे स्टूडेंट्स नूं पुछण की कोशिश करते हो कि बेटा होमवर्क किया या किवें महसूस कर रहे हो तो स्टार्ट इस तरीके तो करो कि तुसीं पहलां पुछो कि अजकल किवें टाइम बतीत कर रहे हो या घरे
ਕਿਵੇਂ ਖੇਡਦੇ ਹੋ, ਕੀ ਕਰਦੇ ਹੋ, ਕੀ ਮਹਿਸੂਸ ਕਰਦੇ ਹੋ, ਕੁਝ ਸ਼ੇਅਰ ਕਰਨਾ ਚਾਹੁੰਦੇ ਹੋ, ਕੋਈ ਗੱਲਾਂ ਆਪਣੀਆਂ ਸ਼ੇਅਰ ਕਰੋ ਕਿ ਤੁਸੀਂ ਆਪਣਾ ਕਿਵੇਂ ਟਾਈਮ ਪਾਸ ਕਰ ਰਹੇ ਹੋ, ਕਿਉਂਕਿ ਉਹ ਰਿਲੇਟੇਬਲ ਫੀਲ ਦੇਵੇਗਾ ਉਹਨਾਂ ਨੂੰ। ਅਗਰ ਤੁਸੀਂ ਸ਼ੇਅਰ ਕਰੋਗੇ ਆਪਣਾ ਥੋੜ੍ਹਾ ਜਿਹਾ ਕਿ ਮੈਂ ਐਵੇਂ ਅੱਜ ਕੱਲ੍ਹ ਆਪਣਾ ਟਾਈਮ ਯੂਜ਼ ਕਰ ਰਹੀ ਹਾਂ, ਯੂਟੀਲਾਈਜ਼ ਕਰ ਰਹੀ ਹਾਂ, ਤਾਂ ਅੱਗੋਂ ਵੀ ਚਾਂਸਿਸ ਨੇ ਕਿ ਉਹ ਤੁਹਾਨੂੰ ਕੁਛ ਉਸ ਬਾਰੇ ਦੱਸਣ ਕਿ ਸਾਡੇ ਨਾਲ ਇਹ ਹੋ ਰਿਹਾ ਹੈ, ਉਹ ਹੋ ਰਿਹਾ, ਕਿਉਂਕਿ ਟਰੱਸਟ ਫੈਕਟਰ ਉਹ ਬਿਲਡ ਕਰਦਾ ਹੈ। ਠੀਕ ਹੈ, ਤਾਂ ਇਸ ਟਾਈਮ ਦੁਬਾਰਾ ਆਪਾਂ ਨੂੰ ਉਹ ਇੱਕੋ ਆਪਣਾ ਇੱਕ ਰਿਲੇਸ਼ਨ ਬਣਾਉਣ ਦੀ ਲੋੜ ਹੈ, ਕਿਉਂਕਿ ਹੋ ਸਕਦਾ ਹੈ ਕਿ ਉਹ ਫੋਨ 'ਤੇ ਜਦੋਂ ਤੁਸੀਂ ਉਹਨਾਂ ਨੂੰ ਭੇਜ ਰਹੇ ਹੋ ਜਾਂ ਉਹ ਸ਼ਾਇਦ ਉਹ ਕਮਿਊਨੀਕੇਟ ਨਹੀਂ ਕਰ ਪਾ ਰਹੇ ਹੋਣ, ਤਾਂ ਕਿਸੇ ਤਰੀਕੇ ਹੋ ਸਕੇ ਤਾਂ ਕਦੀ ਕਦੀ ਵਿੱਚ ਵਿੱਚ ਹਫ਼ਤੇ 'ਚ ਇੱਕ ਵਾਰ ਜਾਂ 2 ਹਫ਼ਤੇ 'ਚ ਇੱਕ ਵਾਰ ਉਹਨਾਂ ਨਾਲ ਗੱਲ ਫੋਨ 'ਤੇ ਕਰਨ ਦੀ ਕੋਸ਼ਿਸ਼ ਕਰੋ ਕਿ ਉਹਨਾਂ ਦੀ ਕੀ ਫੀਲਿੰਗਸ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਵੇਂ ਮਹਿਸੂਸ ਕਰ ਰਹੇ ਨੇ, ਕਿਉਂਕਿ ਅਗਰ ਆਪਾਂ ਉਹਨਾਂ ਦੇ ਇਮੋਸ਼ਨਸ ਨੂੰ ਰਿਲੇਟ ਉਹਨਾਂ ਦੇ ਇਮੋਸ਼ਨਸ ਜਾਣ ਪਾਵਾਂਗੇ, ਤਾਂ ਆਪਾਂ ਇਹ ਵੀ ਜਾਣ ਪਾਵਾਂਗੇ ਕਿ ਉਹਨਾਂ ਨੂੰ ਕਿਵੇਂ ਆਪਾਂ ਅੱਗੇ, ਅਗਰ ਇਹ ਲੋਕਡਾਊਨ ਥੋੜ੍ਹਾ ਹੋਰ ਚੱਲਦਾ ਹੈ ਤਾਂ ਕਿਵੇਂ ਆਪਾਂ ਉਹਨਾਂ ਨੂੰ ਹੋਮਵਰਕ ਦੇ ਸਕਦੇ ਹਾਂ, ਕਿਵੇਂ ਉਹਨਾਂ ਨੂੰ ਇੰਗੇਜ ਰੱਖ ਸਕਦੇ ਹਾਂ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ, ਕਿਉਂਕਿ ਸਮਰ ਹੋਲੀਡੇਜ਼ ਵੀ ਆਉਣ ਵਾਲੀਆਂ ਨੇ, ਤਾਂ ਉਹਦੇ ਵਿੱਚ ਵੀ ਫਿਰ ਕਿਸ ਤਰੀਕੇ ਦੇ ਉਹਨਾਂ ਨੂੰ ਐਕਟੀਵਿਟੀਜ਼ ਦਿੱਤੀਆਂ ਜਾਣ, ਕੀ ਉਹਨਾਂ ਦੀ ਸਿਚੁਏਸ਼ਨ ਹੈ, ਕਰ ਪਾਉਣਗੇ ਨਹੀਂ ਕਰ ਪਾਉਣਗੇ ਜਾਂ ਨਹੀਂ ਹੈ, ਤਾਂ ਪਹਿਲਾ ਫੈਕਟਰ ਇਹੀ ਹੈ ਕਿ ਉਹਨਾਂ ਦਾ ਟਰੱਸਟ ਦੁਬਾਰਾ ਤੋਂ ਜਿੱਤਣ ਦੀ ਲੋੜ ਹੈ, ਕਿਉਂਕਿ ਉਹ ਇੱਕ ਅਲੱਗ ਹੀ ਸਿਚੁਏਸ਼ਨ ਦੇ ਵਿੱਚ ਨੇ ਹੁਣ, ਤਾਂ ਉਹ ਤਾਂ ਹੀ ਹੋਏਗਾ ਜੇ ਕਿਸੇ ਤਰੀਕੇ ਕਦੇ ਕਦੇ ਤੁਸੀਂ ਉਸਨੂੰ ਕਮਿਊਨੀਕੇਟ ਕਰ ਪਾਓ। ਠੀਕ ਹੈ, ਸਿਰਫ ਲੈਸਨ ਪਲਾਨ ਭੇਜਣ ਨਾਲ ਆਪਾਂ ਆਪਣੀ ਡਿਊਟੀ ਤਾਂ ਕਰ ਪਾਵਾਂਗੇ, ਬਟ ਜ਼ਰੂਰੀ ਨਹੀਂ ਹੈ ਕਿ ਆਪਾਂ ਨੂੰ ਉਹ ਚੀਜ਼ਾਂ ਐਜ਼ ਅ ਹੋਮਵਰਕ ਆਪਾਂ ਨੂੰ ਵਾਪਸ ਮਿਲਣ। ਠੀਕ ਹੈ, ਤਾਂ ਇਹ ਵੀ ਇੱਕ ਟੀਚਿੰਗ ਦਾ ਇੱਕ ਆਪਣਾ ਰੋਲ ਸਮਝੋ ਅਤੇ ਇਸ ਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰੋ। ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਇਨਕਰੇਜ ਕਰੋ ਕਿ ਅਗਰ ਕਰੰਟਲੀ ਤੁਸੀਂ ਉਹਨਾਂ ਨੂੰ ਨਹੀਂ ਪੜ੍ਹਾ ਪਾ ਰਹੇ ਹੋ ਨਵੀਆਂ ਚੀਜ਼ਾਂ ਨੂੰ ਲੈ ਕੇ, ਤਾਂ ਪੁਰਾਣੇ ਆਪਣੇ ਲੈਸਨਸ ਪਲਾਨਸ ਦੇ ਵਿੱਚੋਂ ਜਾਂ ਅਤੇ ਉਹਨਾਂ ਚੀਜ਼ਾਂ ਨੂੰ ਪ੍ਰੈਕਟਿਸ ਕਰਨ, ਅਤੇ ਤਾਂ ਕਿ ਉਹਨਾਂ ਦਾ ਮਨ ਲੱਗਿਆ ਰਹੇ। ਕੋਈ ਪੁਰਾਣੀਆਂ ਕਹਾਣੀਆਂ ਜਾਂ ਕਵਿਤਾਵਾਂ ਨੇ, ਉਹਨਾਂ ਨੂੰ ਐਜ਼ ਅ ਹੋਮਵਰਕ ਦੇ ਦਿੱਤਾ ਜਾਵੇ ਕਿ ਬੇਟਾ ਤੁਸੀਂ ਉਹ ਵਾਲੀ ਕਹਾਣੀ ਜਾਂ ਉਹ ਕਵਿਤਾ ਦੁਬਾਰਾ ਪੜ੍ਹਨੀ ਹੈ ਅਤੇ ਉਹਦੇ ਰਿਲੇਟਿਡ ਆਪਾਂ ਪੁੱਛਾਂਗੇ, ਤਾਂ ਕਿ ਆਪਾਂ ਉਹਨਾਂ ਦਾ ਮਾਈਂਡ ਓਕਿਪਾਈ ਰੱਖੀਏ। ਮਾਈਂਡ ਜਿਹੜਾ ਹੈ ਕਿ ਉਹ ਸਿਰਫ ਆਮ ਐਕਟੀਵਿਟੀਜ਼ ਦੇ ਵਿੱਚ ਨਾ ਰੁੱਝ ਜਾਵੇ, ਉਹ ਇੰਟਲੈਕਚੁਅਲ ਜਿਹੜੀ ਇੱਕ ਕਿਊਰੋਸਿਟੀ ਹੈ ਉਹ ਬਣੀ ਰਹੇ, ਅਤੇ ਜਿੰਨੀਆਂ ਹੋ ਸਕਣ ਪ੍ਰੈਕਟੀਕਲ ਕੰਮ ਜਾਂ ਐਕਟੀਵਿਟੀਜ਼ ਦੇਣ ਦੀ ਉਹ ਕੀਤੀ ਜਾਵੇ ਕੋਸ਼ਿਸ਼। ਅਤੇ ਜ਼ਰੂਰੀ ਨਹੀਂ ਹੈ ਕਿ ਆਪਾਂ ਉਹਨਾਂ ਨੂੰ ਐਵੇਂ ਦੀ ਚੀਜ਼ ਦੇਈਏ ਕਿ ਜਿਨ੍ਹਾਂ ਦੇ ਉਹ ਘਰ ਕਰ ਵੀ ਨਾ ਪਾਉਣ, ਫੋਰ ਐਗਜ਼ਾਮਪਲ ਚਾਟ ਬਣਾਉਣ ਨੂੰ ਕਹਿਤਾ ਜਾਂ ਫਿਰ ਕੋਈ ਐਸੀ ਚੀਜ਼ ਕਹਿਤੀ ਜਿਹੜੀ ਕਿ ਉਹਨਾਂ ਦੇ ਘਰ ਦੇ ਵਿੱਚ ਇਸ ਟਾਈਮ ਅਵੇਲੇਬਲ ਨਾ ਹੋਵੇ, ਉਹਦੇ ਲਈ ਵੀ ਉਹਨਾਂ ਨੂੰ ਵੀ ਔਖਾ ਹੋ ਜਾਵੇਗਾ। ਠੀਕ ਹੈ, ਤਾਂ ਇਹ 3 ਫੈਕਟਰਸ ਆਪਾਂ ਜ਼ਰੂਰ ਰੱਖਣੇ ਨੇ ਕਿ ਆਪਾਂ ਉਹਨਾਂ ਦਾ ਟਰੱਸਟ ਦੁਬਾਰਾ ਉਹਨਾਂ ਦੇ ਨਾਲ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਚਾਹੇ ਉਹ ਕਦੀ ਕਦੀ ਕਮਿਊਨੀਕੇਟ ਹੋ ਸਕਦਾ ਹੋਵੇ ਕਿਸੇ ਤਰੀਕੇ ਵੀ ਹੋ ਸਕਦਾ ਉਹਨਾਂ ਦਾ ਪੇਰੈਂਟ ਦੇ ਫੋਨ ਨੰਬਰ ਦੇ ਥਰੂ ਜਾਂ ਕਿਸੇ ਦੇ ਤਰੀਕੇ ਤੋਂ, ਕਿਉਂਕਿ ਉਹਨਾਂ ਨੂੰ ਚੰਗਾ ਲੱਗੇਗਾ ਕਿ ਹਾਂ ਉਹਨਾਂ ਲਈ ਉਹਨਾਂ ਦੇ ਬਾਰੇ ਪੁੱਛਿਆ ਜਾ ਰਿਹਾ ਹੈ, ਅਤੇ ਟੀਚਰਸ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖ ਰਹੇ ਨੇ, ਅਤੇ ਉਹ ਇੱਕ ਇੱਕ ਬਿਲੋਂਗਿੰਗ ਵਾਲੀ ਨੀਡ ਜਿਹੜੀ ਹੁੰਦੀ ਹੈ ਇੱਕ ਬੱਚੇ ਦੀ ਆਪਣੇ ਪੇਰੈਂਟਸ ਤੋਂ ਬਾਅਦ ਟੀਚਰਸ ਦੇ ਨਾਲ ਬਹੁਤ ਹੁੰਦੀ ਹੈ, ਅਤੇ ਬਹੁਤ ਜ਼ਰੂਰੀ ਹੈ। ਦੂਸਰਾ ਕਿ ਉਹਨਾਂ ਦਾ ਮਾਈਂਡ ਇੰਟਲੈਕਚੁਅਲੀ ਤੁਸੀਂ ਕਿਊਰੋਸਿਟੀ ਉਹਦੀ ਬਣਾਈ ਰੱਖੋ ਕੋਈ ਐਕਟੀਵਿਟੀਜ਼ ਦੇ ਥਰੂ ਜਾਂ ਜੋ ਵੀ ਹੈ, ਹੋਣ ਉਹ ਘਰੇਲੂ ਦੇ ਕੰਮਾਂ ਦੇ ਰਿਲੇਟਿਡ। ਤੀਸਰਾ, ਉਹਨਾਂ ਦੇ ਇਮੋਸ਼ਨਸ ਜਿਹੜੇ ਨੇ ਉਹ ਜਾਣਨ ਦੀ ਕੋਸ਼ਿਸ਼ ਕਰੋ ਕਿ ਇਸ ਟਾਈਮ ਕੀ ਚੱਲ ਰਹੇ ਨੇ, ਤਾਂ ਤੁਸੀਂ ਹੀ ਫਿਲਹਾਲ ਇਹ ਕਿ ਕਰ ਸਕਦੇ ਹੋ, ਅਤੇ ਜਦੋਂ ਤੁਸੀਂ ਉਹ ਜਾਣੋ ਤਾਂ ਇਮੋਸ਼ਨਸ ਜਾਣਨ ਤੋਂ ਬਾਅਦ ਬੇਸਿਕ ਉਹਨਾਂ ਨੂੰ ਬਸ ਸੁਣਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਸ ਵੇਲੇ ਸਿਰਫ ਸੁਣਨਾ ਹੀ ਬਹੁਤ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੋਈ ਐਸੀ ਬੇਸਿਕ ਐਡਵਾਈਸ ਦੇ ਸਕਦੇ ਹੋ ਉਹਨਾਂ ਨੂੰ, ਤਾਂ ਫੀਲ ਫਰੀ ਟੂ ਡੂ ਦੈਟ, ਬਟ ਸਿਰਫ ਸੁਣਨ ਨਾਲ ਹੀ ਕਾਫੀ ਪ੍ਰੋਬਲਮਸ ਅਗਲੇ ਨੂੰ ਲੱਗਦਾ ਹੈ ਕਿ ਮੇਰੀਆਂ ਹੱਲ ਹੋ ਰਹੀਆਂ ਹੈ, ਮੈਨੂੰ ਸੁਣਨ ਵਾਲਾ ਕੋਈ ਹੈ, ਕਿ ਜਦੋਂ ਉਹ ਮਨ ਦੇ ਵਿੱਚ ਰਹਿ ਜਾਂਦੀਆਂ ਨੇ ਬੱਚੇ ਦੀਆਂ, ਤਾਂ ਉਸਦਾ ਅਸਰ ਜ਼ਿਆਦਾ ਹੁੰਦਾ ਹੈ। ਠੀਕ ਹੈ, ਉਹਨਾਂ ਨੂੰ ਅਗਰ ਉਹ ਬਾਹਰ ਕੱਢਣਾ ਚਾਹੁੰਦੇ ਨੇ ਤਾਂ ਜ਼ਰੂਰ ਤੁਹਾਡੇ ਨਾਲ ਕਦੀ ਕਦੀ ਅਗਰ ਉਹ ਗੱਲ ਹੋ ਸਕਦੀ ਹੈ ਤਾਂ ਉਹ ਜ਼ਰੂਰ ਹੋਣ, ਤਾਂ ਇਹ 3 ਫੈਕਟਰਸ 'ਤੇ ਪਲੀਜ਼ ਫੋਕਸ ਕਰੋ। ਅਤੇ ਉਸ ਤੋਂ ਬਾਅਦ ਅਗਰ ਤੁਹਾਡੇ ਕੁਝ ਹੋਰ ਕੁਐਸਚਨਸ ਨੇ ਸਿਚੁਏਸ਼ਨ ਨੂੰ ਲੈ ਕੇ ਜਿਹੜੇ ਤੁਸੀਂ ਪੁੱਛਣਾ ਚਾਹੁੰਦੇ ਹੋ,
ਤਾਂ CRPs ਦੇ ਥਰੂ ਤੁਸੀਂ ਸਾਡੇ ਤੱਕ ਕੁਐਸਚਨਸ ਪਹੁੰਚਾਓ, ਅਸੀਂ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਓਕੇ, ਥੈਂਕ ਯੂ, ਬਾਏ।